ਜੀ ਕੀ ਹਾਲ ਚਾਲ ਦੋਸਤੋ, ਵੈਲਕਮ ਟੂ ਮਾਈ ਨਿਊ ਵਲੌਗ। ਤੇ ਕਰਦੇ ਹਾਂ ਦਿਨ ਦੀ ਸ਼ੁਰੂਆਤ ਗਊਸ਼ਾਲਾ ਦੇ ਨਾਲ। ਸੋ ਸੁਬਾਹ ਦੇ ਵੱਜ ਗਏ 7:20 ਹੋ ਗਏ ਜੀ ਤੇ ਆਪਾਂ ਹੁਣ ਜਾ ਰਹੇ ਹਾਂ ਗਊਸ਼ਾਲਾ। ਹੋਰ ਜੀ ਓਕੇ ਰਿਪੋਰਟ ਜੀ। ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਅੱਜ ਦਾ ਗਊਸ਼ਾਲਾ ਦਾ ਮਾਹੌਲ ਤੇ ਮਿਲਦੇ ਹਾਂ ਗਊਸ਼ਾਲਾ ਜਾ ਕੇ। ਹਰ ਘਰੇ ਹੀ ਫਿਰਦਾ, ਜਾਣਾ ਨਹੀਂ ਗਊਸ਼ਾਲਾ? ਆ ਜਾ ਫਿਰ, ਆ ਜਾ। ਤੇ ਆਪਾਂ ਪੈਦਲ ਜਾਈ ਜਾਂਦੇ ਸੀਗੇ, ਰਸਤੇ 'ਚ ਆਪਾਂ ਨੂੰ ਮਿਲ ਗਏ ਤਾਊ ਤੇ ਮੋਟਰਸਾਈਕਲ ਤੇ ਚੜ੍ਹ ਗਏ ਫਿਰ ਆਪਾਂ। ਹਾਂਜੀ ਆਪਾਂ ਪਹੁੰਚ ਗਏ ਗਊਸ਼ਾਲਾ ਤੇ ਆਪਣੀ ਗਊ A few moments later. ਤੇ ਹਾਂਜੀ ਦੋਸਤੋ, ਆਪਾਂ ਕਰਾ ਰਹੇ ਹਾਂ ਆਪਣੀ ਗੱਡੀ ਦਾ ਟਾਇਰ ਚੇਂਜ, ਕਿਉਂਕਿ ਆਪਣੇ ਕੋਲ ਸਟਿੱਪਣੀ ਸੀ, ਉਹ ਗੁੱਡ ਕੰਡੀਸ਼ਨ ਸੀਗੀ ਤੇ ਜਿਹੜਾ ਟਾਇਰ ਸੀਗਾ ਫਰੰਟ ਰਾਈਟ ਉਹ ਬਾਹਲਾ ਮਾੜੀ ਹਾਲਤ 'ਚ ਸੀਗਾ ਜੀ। ਤੇ ਚਲੋ ਆਪਾਂ ਆ ਗਏ ਜੋਸ਼ੀ ਟਾਇਰ ਵਾਲਿਆਂ ਦੇ। ਤੇ ਸਹੀ ਟੂ ਪਾ ਤੇ ਹਾਂਜੀ ਵੀਰੋ, ਇੱਕ ਟਾਇਰ 'ਚ ਆਪਾਂ ਨੂੰ ਪਾਉਣੀ ਪਊਗੀ ਨਲਕੀ। ਤੇ ਹਾਂਜੀ ਇੱਕ ਟਾਇਰ ਤਾਂ ਆਪਣਾ ਹੋ ਗਿਆ ਤਿਆਰ। ਪਾ ਲਈ ਟੂ ਨਲਕੀ ਵੜਦੀ ਤੇ ਟੂ ਪਾ ਲਈ, ਇਹ ਡਿੱਗੀ ਰੱਖ ਸਕਦਾ। ਇਹਦੇ 'ਚ ਪੈ ਗਈ ਨਲਕੀ। ਤੇ ਨਵੀਂ ਨਲਕੀ ਆਪਾਂ ਪਵਾਈ ਹੈ ਜੀ, ਕਿਉਂਕਿ ਪਹਿਲਾਂ ਵਾਲੀ ਸੀਗੀ ਲੀਕ। ਅੱਛਾ ਜੀ, ਵਾਈ ਭਰੂਗਾ ਹਵਾ। ਆ ਖਰਾਬ ਨੇ। ਤੇ ਹਾਂਜੀ ਜਿਹੜਾ ਟਾਇਰ ਸੀਗਾ ਖਰਾਬ ਆਪਾਂ ਧਰਾਤਾ ਉਹ ਆਪਣੀ ਡਿੱਗੀ 'ਚ। ਹਾਂਜੀ ਕੱਸ ਦੋ ਜੀ। ਤੇ ਹਾਂਜੀ ਇੱਕ ਟਾਇਰ ਤਾਂ ਹੋ ਗਿਆ ਓਕੇ ਰਿਪੋਰਟ ਤੇ ਹੁਣ ਦੂਜਾ ਲਵਾਵਾਂਗੇ। ਇਹ ਹੈ ਜੀ ਆਪਣਾ ਅਲੋਏ ਵਾਲਾ ਟਾਇਰ। ਤੇ ਹਾਂਜੀ ਆ ਬਾਈ ਜਿਹੜੀ ਜਾਂਦਾ ਆਪਣਾ ਟਾਇਰ। ਤੇ ਹਾਂਜੀ ਦੂਜਾ ਟਾਇਰ ਵੀ ਹੋ ਗਿਆ ਓਕੇ ਰਿਪੋਰਟ। A few moments later. ਤੇ ਹਾਂਜੀ 250 ਰੁਪਏ ਆਪਣਾ ਕੁੱਲ ਅਮਾਊਂਟ ਬਣ ਗਈ। ਕੁੱਲ ਕੈਸ਼ ਚੈੱਕ ਕੈਸ਼ ਕੱਟਦਾ ਜੀ ਆਪਾਂ 250 ਰੁਪਇਆ, ਪੂਰਾ 250 ਚੋ ਚਲੀਏ ਹੁਣ ਆਪਾਂ ਇੱਥੋਂ, ਬਹੁਤ ਹੋ ਗਿਆ ਦੋਸਤੋ। ਹੁਣ ਆਪਾਂ ਜਾ ਰਹੇ ਹਾਂ ਆਪਣੇ ਘਰੇ ਵਾਪਸ ਤੇ ਅੱਜ ਆਪਣੇ ਨਾਲ ਇੱਕ ਹੋਰ ਬੰਦਾ ਐਡ ਹੋ ਗਿਆ ਜੀ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਤੁਸੀਂ ਪਹਿਲਾਂ ਵੀ ਦੇਖਿਆ ਆਪਣੇ ਵਲੋਗ 'ਚ ਗਊਸ਼ਾਲਾ ਵਾਲਾ ਬੰਦਾ ਜੀ। ਇਹ ਬਾਈ ਜੀ ਮੁਕਤਸਰ ਸੀਗੇ, ਆਪਦੇ ਕੰਮ ਆਏ ਸੀ। ਕੰਮ ਤੁਹਾਨੂੰ ਦੱਸਦੇ ਜੀ, ਆ ਪਿੱਛੇ ਪਿਆ ਜੀ ਪਿਆਨੋ, ਤੇ ਇਹ ਸੀਗਾ ਖਰਾਬ ਤੇ ਸਹੀ ਕਰਾਉਣ ਆਏ ਸੀ, ਸਹੀ ਫੇਰ ਵੀ ਨਹੀਂ ਹੋਇਆ। ਤੇ ਹੁਣ ਫਿਰ ਮੈਨੂੰ ਫੋਨ ਆਇਆ, ਕਹਿੰਦੇ ਬਈ ਮੈਨੂੰ ਲੈ ਜਾਓਗੇ? ਮੈਂ ਕਿਹਾ ਹਾਂਜੀ ਲੈ ਜਾਵਾਂਗੇ ਜੀ, ਐਡੀ ਕਿੱਡੀ ਗੱਲ ਹੈ, ਗੁਆਂਢ 'ਚ ਤਾਂ ਜਾਣਾ ਆਪਾਂ। ਤੇ ਚਲੋ ਆਪਾਂ ਬਾਈ ਜੀ ਨੂੰ ਚੱਕ ਲਿਆ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਘਰੇ। ਚਲੋ ਸੋ ਦੋਸਤੋ ਦੇਖੋ ਫਿਰ ਆਪਣਾ ਅੱਜ ਦਾ ਗੇਮ ਪਲੇ ਕ੍ਰਿਕਟ ਦਾ। ਆਪਾਂ ਕਰਾਵਾਂਗੇ ਬੋਲਿੰਗ ਤੇ ਲਵਾਂਗੇ 2 ਓਵਰਾਂ 'ਚ 3 ਵਿਕਟਾਂ। ਦੇਖਿਓ ਜੀ ਧਿਆਨ ਨਾਲ। ਪਿੱਛੇ ਰਹਿ ਲਓ ਤੁਸੀਂ, ਚੱਕੇ ਆ ਭਾਈ ਨੂੰ ਮੈਂ ਤਾਂ ਪ੍ਰਾਈਸ ਦਿੱਤਾ ਹੀ ਤਾਂ ਮੈਂ ਪ੍ਰਾਈਸ ਕੀਤਾ ਹੀ ਤਾਂ ਸੀ ਉਧਰ। ਪੰਜ ਹੋ ਗਈਆਂ। ਬੈਠੀ
ਰਾਤ ਨੂੰ 6 ਇੱਕ ਵਾਰੀ ਲੱਗੇ ਹੈਗੇ ਆ ਉਹਦੇ ਤੇ 5-6 ਇੱਕ ਵਾਰੀ ਲੱਗਿਆ ਜੀ ਪਹਿਲਾਂ ਬੰਟੀ ਦੇ ਲਾਤ ਨੂੰ ਪਹੁੰਚਾਉਣੇ ਸਾਫ ਬਰਾਬਰ ਕਰ ਲਿਆ ਕਾਹਨੂੰ ਆਏ ਕਿਆ ਕਰਦਾ ਬੰਟੀ ਪ੍ਰੈਸ ਨੂੰ ਪਹੁੰਚਾਈ ਨੂੰ ਚਾਚਾ ਬੋਲ ਪਾਸੇ ਆਊਟ ਕੀਤਾ ਮੈਂ ਬੋਲ ਮਾਰਿਆ ਇੱਕ ਰਨ ਕੰਮ ਕਰਦਾ ਚਲਾਓ ਆਊਟ ਹੋਇਆ ਕਿ ਨਹੀਂ ਆਊਟ ਹੋਇਆ ਮੈਂ ਨਹੀਂ ਹੋਇਆ ਮੈਂ ਤਾਂ ਹੁੰਦਾ ਉਸ ਨੂੰ ਪੈਣਾ ਤਾਂ ਲੱਗਦਾ ਨਹੀਂ ਨਾ ਹੁਣ ਕਰਕੇ ਪਾਏ ਤੇ ਮੈਚ ਤੋਂ ਚੱਲਦਾ ਹੀ 5 ਕਿੱਦਾਂ ਮੇਰਾ ਉਹ ਇੱਕ ਨਹੀਂ ਹੋਇਆ ਉਹ ਕਿਆ ਹੋਇਆ ਓਏ ਬਾਬਾ ਤੈਨੂੰ ਗਿਆ ਉਹ ਮਾਰ ਕਿਆ ਤਿੰਨ ਰਨ ਮਾਰ ਬੋਲ ਟੈਂਸ ਦੇ ਹੋਵੇ ਦੋ ਅਰੇ ਨਾ ਭਾਈ ਪੈਸ ਨੂੰ ਇੱਕ ਲੈ ਜਾ ਆ ਵੀਡੀਓ ਔਨ ਕਰਕੇ ਖੜਾਓ ਬਹੁਤ ਪਹੁੰਚਾ ਹੈ ऐसे जो वीडियो है ਕੈਮਰਾ ਲੱਗ ਗਿਆ ਜਿਹੜਾ ਭਾਈ ਓਵਰ 2 ਪਏ ਆ ਛੱਡ ਲੱਗ ਗਿਆ ਕੈਮਰਾ ਇਹਦਾ ਇੰਨਾ ਵਲੌਗ ਵਧੀਆ ਵਧੀਆ ਚੱਲੇ ਤਾਂ ਕਰਕੇ ਅਸੀਂ ਆਊਟ ਹੋ ਰਹੇ ਆ ਨਹੀਂ ਤਾਂ ਆਹ ਦੇਖੋ ਆਏ ਮਾਰਨੀਆਂ ਸੀ ਪੰਜ 4 ਰਨ ਹੈ ਉਹਨੂੰ ਅਚਾ ਆਊਟ ਤਾਂ ਨਹੀਂ ਨਾ ਕਿਆ ਕੰਮ ਤੇ ਭਾਈ ਤਾਂ ਨਹੀਂ ਹੋ ਵੀ ਹੋ ਗਏ ਨਹੀਂ ਹੋਇਆ ਪਹਿਲੇ ਕਿਹੜਾ ਹੁੰਦਾ ਠੀਕ ਹੈ 25 ਹੋ ਗਏ ਤੂੰ ਕੱਢ ਕੇ ਮਾਰਦਾ ਉਹ ਲੱਗ ਜਾ ਇਹ ਹੋਰ ਯਾਰ ਇੱਕ ਕਹਿੰਦੇ ਨਹੀਂ ਲਾਉਂਦਾ ਯਾਰ ਨਹੀਂ ਲਾਉਂਦਾ ਤੂੰ ਕਹਿੰਦੀ ਆ ਉਹ ਕਿਆ ਖਾਸਾ ਹੀ ਕਹਿੰਦੇ ਆ ਜਾ ਤੇ ਹਾਂਜੀ ਜਿੱਤ ਗਏ ਅਸੀਂ ਮੈਚ